दुश्मनां दीआं गोलियां दा असीं सामना करांगे, आजाद ही रहे हां अते आजाद ही रहांगे। इह संकल्प सी प्रेम वीरता अते साहस दी मिसाल अमर शहीद चंद्र शेखर आजाद दा। चंद्र शेखर आजाद दा केवल जीवन ही नहीं मौत भी एक संदेश दिंदी है। साढ़े देश नूं अंग्रेजां दी गुलामी तो मुक्त करवाउण दे लई कई क्रांतिकारियां ने अपनी जान कुर्बान कर दित्ती सी। इन्हां क्रांतिकारियां दे बलिदान दा नतीजा है कि अज असीं आजाद देश विच रह रहे हां। जुलाई 1906 नूं मध्य प्रदेश दे अली राजपुर जिले विच जन्मे आजाद सिर्फ 15 साल दी उम्र विच महात्मा गांधी दे असहयोग अंदोलन नाल जुड़े अते अंदोलन नूं अगे वधा रहे सी। इस दौरान उन्हां नूं गिरफ्तार कर लिया गया अते मैजिस्ट्रेट दे सामने पेश किया गया, जिथे उन्हां दा नाम पुछण ते उन्हां ने अपना नाम आजाद, पिता दा नाम सुतंत्रता अते अपना पता जेल दस्या। इस गल तों नाराज़ हो के मैजिस्ट्रेट ने उन्हां नूं 15 कोड़ियां दी सज़ा सुनाई। ਇਹ ਉਹ ਦਿਨ ਸੀ ਜਦੋਂ ਚੰਦਰ ਸ਼ੇਖਰ ਤਿਵਾਰੀ ਹੁਣ ਚੰਦਰ ਸ਼ੇਖਰ ਆਜ਼ਾਦ ਦੇ ਨਾਮ ਨਾਲ ਜਾਣੇ ਜਾਣ ਲੱਗੇ। ਇਸ ਸਟੇਟਮੈਂਟ ਨੇ ਨਾ ਕੇਵਲ ਚੰਦਰ ਸ਼ੇਖਰ ਆਜ਼ਾਦ ਕੀ ਜ਼ਿੰਦਗੀ ਬਦਲ ਦੀ ਬਲਕਿ ਕਈ ਲੋਕ ਕੋ ਬਹੁਤ ਹੀ ਆੰਦੋਲਿਤ ਕੀਆ, ਕਾਫੀ ਪ੍ਰੇਰਿਤ ਕੀਆ ਔਰ ਇਸ ਦਿਨ ਕੇ ਬਾਅਦ ਸੇ ਚੰਦਰ ਸ਼ੇਖਰ ਤਿਵਾਰੀ ਅਬ ਚੰਦਰ ਸ਼ੇਖਰ ਆਜ਼ਾਦ ਹੋ ਗਏ। ਫਰਵਰੀ 1922 ਵਿੱਚ ਚੌਰੀ ਚੌਰਾ ਕਾਂਡ ਤੋਂ ਬਾਅਦ ਮਹਾਤਮਾ ਗਾਂਧੀ ਨੇ ਅਸਹਿਯੋਗ ਅੰਦੋਲਨ ਵਾਪਿਸ ਲੈ ਲਿਆ, ਜਿਸ ਦੇ ਬਾਅਦ ਆਜ਼ਾਦ ਦਾ ਮਹਾਤਮਾ ਗਾਂਧੀ ਨਾਲ ਲਗਾਵ ਘੱਟ ਹੋ ਗਿਆ ਅਤੇ ਉਹ ਹਿੰਦੁਸਤਾਨ ਦੇ ਰਿਪਬਲਿਕਨ ਐਸੋਸੀਏਸ਼ਨ ਦੇ ਸਕਰੀ ਮੈਂਬਰ ਬਣ ਗਏ ਸੀ। ਕਈ ਘਟਨਾਵਾਂ ਕੋ ਅੰਜਾਮ ਦੇਤੇ ਰਹੇ, ਜਿਸ ਵਿੱਚ ਉਹਨਾਂ ਨੇ ਖੂੰਖਾਰ ਅਧਿਕਾਰੀ ਅਤਿਆਚਾਰੀ ਅਧਿਕਾਰੀਆਂ ਦੇ ਖਿਲਾਫ ਕਾਫੀ ਸਾਰੇ ਉਹਨਾਂ ਨੇ ਕਾਰਵਾਈ ਕੀ। 9 ਅਗਸਤ 1925 ਨੂੰ ਹੋਏ ਕਾਕੋਰੇ ਲੁੱਟ ਕਾਂਡ ਵਿੱਚ ਆਜ਼ਾਦ ਵੀ ਸ਼ਾਮਿਲ ਸਨ। ਇਸ ਘਟਨਾ ਤੋਂ ਬਾਅਦ ਬੁਖਲਾਏ ਅੰਗਰੇਜ਼ਾਂ ਨੇ ਆਜ਼ਾਦ ਨੂੰ ਫੜਨ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਸੀ। 27 ਫਰਵਰੀ 1931 ਨੂੰ ਪ੍ਰਯਾਗਰਾਜ ਦੇ ਅਲਫਰੇਡ ਪਾਰਕ ਵਿੱਚ ਆਜ਼ਾਦ ਆਪਣੇ ਸਾਥੀਆਂ ਨਾਲ ਇੱਕ ਅੰਦੋਲਨ ਦੀ ਯੋਜਨਾ ਬਣਾ ਰਹੇ ਸੀ। ਉਸੇ ਵਕਤ ਅੰਗਰੇਜ਼ਾਂ ਨੇ ਉਹਨਾਂ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਉਸੇ ਵਕਤ ਆਜ਼ਾਦ ਨੇ ਆਪਣੀ ਪਿਸਤੌਲ ਕੱਢੀ ਅਤੇ ਆਪਣੇ ਸਾਥੀ ਨੂੰ ਜਾਣ ਲਈ ਕਿਹਾ। ਆਜ਼ਾਦ ਸੈਂਕੜੇ ਪੁਲਿਸ ਵਾਲਿਆਂ ਨਾਲ ਕਾਫੀ ਦੇਰ ਤੱਕ ਲੋਹਾ ਲੈਂਦੇ ਰਹੇ ਅਤੇ ਕਈ ਪੁਲਿਸ ਵਾਲਿਆਂ ਨੂੰ ਜ਼ਖਮੀ ਕਰ ਦਿੱਤਾ। ਹੁਣ ਆਜ਼ਾਦ ਕੋਲ ਇੱਕ ਆਖਰੀ ਗੋਲੀ ਬਚੀ ਸੀ। ਉਹਨਾਂ ਨੇ ਕੋਲ ਪਈ ਮਿੱਟੀ ਚੁੱਕੀ ਅਤੇ ਆਪਣੇ ਮੱਥੇ ਤੇ ਲਗਾ ਲਈ। ਆਪਣੀ ਪਿਸਤੌਲ ਦੀ ਆਖਰੀ ਗੋਲੀ ਨਾਲ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਚੰਦਰ ਸ਼ੇਖਰ ਆਜ਼ਾਦ ਨੂੰ ਆਪਣੀ ਪਿਸਤੌਲ ਬਹੁਤ ਪਿਆਰੀ ਸੀ ਅਤੇ ਪਿਆਰ ਨਾਲ ਉਹ ਉਸ ਨੂੰ ਬੰਤੁਲ ਬੁਖਾਰਾ ਕਹਿੰਦੇ ਸਨ। ਆਜ਼ਾਦ ਨਾਲ ਮੁੱਠਭੇੜ ਤੋਂ ਬਾਅਦ ਕੁਝ ਅੰਗਰੇਜ਼ ਅਫਸਰ ਉਸ ਪਿਸਤੌਲ ਨੂੰ ਇੰਗਲੈਂਡ ਲੈ ਗਏ, ਪਰ ਆਜ਼ਾਦੀ ਤੋਂ ਬਾਅਦ 3 ਜੁਲਾਈ 1976 ਨੂੰ ਇਸ ਪਿਸਤੌਲ ਨੂੰ ਭਾਰਤ ਵਾਪਿਸ ਲਿਆਂਦਾ ਗਿਆ ਅਤੇ ਅਲਫਰੇਡ ਪਾਰਕ ਦੇ ਇਲਾਹਾਬਾਦ ਮਿਊਜ਼ੀਅਮ ਵਿੱਚ ਸੁਰੱਖਿਅਤ ਰੱਖ ਦਿੱਤਾ ਗਿਆ। ਦੇਖੀਏ, ਇਲਾਹਾਬਾਦ ਸੰਗ੍ਰਹਾਲੇ ਜੋ ਇੱਕ ਦੇਸ਼ ਦਾ ਰਾਸ਼ਟਰੀ ਸੰਗ੍ਰਹਾਲੇ ਹੈ, ਉਸਮੇ ਹਮਾਰੇ ਪਾਸ ਸ਼ਹੀਦ ਚੰਦਰ ਸ਼ੇਖਰ ਆਜ਼ਾਦ ਜੋ ਇਸ ਸੰਗ੍ਰਹਾਲੇ ਕੇ 300 ਮੀਟਰ ਕੀ ਦੂਰੀ ਪੇ ਹੀ ਸ਼ਹੀਦ ਹੋਏ ਥੇ, ਉਨਕੀ ਹਮਾਰੇ ਪਾਸ ਪਿਸਤੌਲ ਹੈ, 0.32 ਕੋਲਟ ਪਿਸਤੌਲ ਜੋ ਉਨ੍ਹੀਂ ਕੇ ਪਾਸ ਥੀ ਔਰ ਯੇ ਪਿਸਤੌਲ ਜੋ ਹੈ, ਯੇ ਜੋ ਅੰਗਰੇਜ਼ੀ ਆਫਿਸਰ ਜਿਨਸੇ ਵੋ ਇਧਰ ਗੋਲੀਬਾਰੀ ਹੋਈ ਥੀ, ਵੋ ਯੂ ਕੇ ਲੈ ਗਏ ਥੇ ਔਰ ਉਸਕੇ ਬਾਅਦ ਉਹਨੇ 1976 ਮੇਂ ਯੂਪੀ ਸਰਕਾਰ ਕੋ ਯੇ ਪਿਸਤੌਲ ਸ਼ਹੀਦ ਆਜ਼ਾਦ ਕੀ ਉਹਨੇ ਦੇ ਦੀ ਥੀ ਔਰ ਚੰਦਰ ਸ਼ੇਖਰ ਆਜ਼ਾਦ ਦੀ ਬਹਾਦਰੀ ਦੀਆਂ ਕਹਾਣੀਆਂ ਬਹੁਤ ਸਾਰੀਆਂ ਹਨ ਜੋ ਅੱਜ ਵੀ ਦੇਸ਼ ਦੇ ਨੌਜਵਾਨਾਂ ਵਿੱਚ ਦੇਸ਼ ਪ੍ਰੇਮ ਦੀ ਲਹਿਰ ਪੈਦਾ ਕਰਦੀਆਂ ਹਨ। ਇਸੇ ਵੀਰਤਾ ਦੇ ਚਲਦੇ ਆਜ਼ਾਦ ਲੋਕਾਂ ਦੇ ਦਿਲਾਂ ਅਤੇ ਇਤਿਹਾਸ ਦੇ ਪੰਨਿਆਂ ਵਿੱਚ ਹਮੇਸ਼ਾ ਦੇ ਲਈ ਅਮਰ ਹੋ ਗਏ। ਦੇਸ਼ ਨੂੰ ਆਪਣੇ ਇਸ ਸੱਚੇ ਸੁਤੰਤਰਤਾ ਸੈਨਾਨੀ ਤੇ ਹਮੇਸ਼ਾ ਮਾਣ ਰਹੇਗਾ। ਬਿਊਰੋ ਰਿਪੋਰਟ, ETV ਭਾਰਤ।